बच्चे आते सी फ्रेंड्स आ गए कुछ शाम घूम आ गए फार्म से तो बच्चों वास्ते फिर बच्चों के एंटरटेनमेंट लिए कुछ ना कुछ चाहिए होंगे तो उन्होंने असं फिर मुर्गियाँ तो खरगोश तो बकरियाँ सिर्फ एक शहर आप रहने सारा दिन अंदर बैठे रहने बाहर की ताज़ी हवा नहीं लेंगे है ए सी बैठे रहने हूँ रिटायर्ड लाइफ है तो उन्होंने उस इस तरीके जिया जाए नैचुरल तरीके इच्छा सी मेरी जी मैं हूँ पूरी की है। सो मैं तो यही रेकमेंड करूँगा भी ऑरगैनिक खेती करो तो ऑरगैनिक ही चारा पाओ पशु 99% बीमारियाँ घट जाएंगी। वो जो पशु खाऊगा सू वैसे दुध तैयार करके दूगा ना जी। हूँ अजक बच्चे देख लो छोटे बच्चे जी शुगर की प्रॉब्लम उन्होंने ज्वाइंट्स उन्होंने प्रॉब्लम आ रही है जी वो दुध करना है जी। सब तो बड़ा कारण तो यही आप पशुओं जो दे रहे हैं वो रिवर्स होकर अपने को ही आ रहे हैं। इलती लाणा टीवी चैनल वेख रहे किसान भरावां नूं साडी प्यार भरी सत श्री अकाल। दोस्तों मैं तरसेम सिंह लौंगोवाल पहुँच चुक्या अपने कैमरामैन तरसेम सिंह धूरी वाले दे नाल। सो किसान भरावो अज की जो वीडियो है तुहाडे लई बहुत खास होण जा रही है, कृपा बनाई रखनी, वीडियो नूं स्किप करके अगे लंघण दी कोशिश ना करना, वीडियो दे विच बने रहना। अज असी स्पैशल तौर पर पहुँचे हुए हैं पीटरज नैचुरल फार्म पिंड रौनी पटियाला नाभा रोड। इस फार्म दे विच तुहानू काफ़ी सारा कुछ है जिहड़ा देखण नू मिलेगा, कहण तो भाव है कि कुदरती बिल्कुल कुदरती तरीके दे नाल इस फार्म दे विच जो कुछ है वो हो रहा है। जानवरां नू भी कुदरती तौर पर जो खुराक है वो दिती जा रही है, कुदरती खेती दे जो हरा चारा वो इत्थे फार्म दे विच जानवरां नू दिता जा रहा है। तो होर सारा कुछ जानने दे लई असीं पहुँचे हुए हैं इस फार्म दे विच, असीं गलबात करदे हां मैडम रौमी गिल जी नाल अते सारे फार्म दा तुहानू असीं तस्वीरां राहीं विखावांगे। सो मैडम रौमी गिल जी असीं तुहाडा स्वागत करदे अपने चैनल इलती लाणा टीवी उपर जी। साडे किसान भरावां नूं तुहाडे पासों अहम जानकारी देण दे लई असीं तुहाडे फार्म दे विच स्पैशल तौर पर पहुँचे हाँ जी। थैंक यू, तुहाडा बहुत बहुत जी धन्यवाद, तुहाडा तुहाडा वेलकम है जी इत्थे आयां दा जी। तो थैंक यू तुहाडा, तुसीं इन्ना सानूं काबिल समझिया इलती लाणा टीवी ने कि साडे कोल आए ने, तो जो जानकारी असीं दे सकदी आ मैं अपने किसान वीरां नूं जरूर देंगे। ठीक है भैन, साडा जो पहला सवाल है ये है कि तुहानूं इह फार्मिंग दा शौक कित्थों पिया जी? ये शौक जदों आपां जट फैमिली 'च हुंदे आ तां कुदरती अपने मैनूं लगदा अंदर ही हुंदा जी, तो जदों फ्री हुंदे आ पहलां जिवें बच्चों बिजी सके तो जो फ्री होए हाँ जी तो उदो शौक अपने आप ही उठ जाता है। ठीक है, पहला असं थोड़िया जी एक दो गऊं जिमें अपने लिए रखिया से भी अपने लिए वधिया दुध पीने वास्ते हाँ जी, फिर साढ़े जिमें होर फ्रेंड सर्कल हो गए भी सानू भी दया करो सानू भी दया करो, हौली हौली करते करते 10-12 साल पहला तो हौली हौली करते करते सा पूरा डेयरी फार्म असी कर लिया। ठीक है, शुरुआत हाँ जी। तो ये शुरुआत अपन कि टाइम अपन फार्म बनाए हो गया जी? ये शुरुआत असी की मेरे 12 साल हो गए ने हूँ, हौली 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 करते असं अज जो है उत्थे तक पहुँचे हैं जी। एक दो गावों तो स्टार्ट करके फिर वधांदे वधांदे फिर अपनी ब्रीडिंग करते करते असं इतने तक पहुँचे हाँ हूँ। मैडम जी असं तुहाडे पासों ये भी जानना चाहेंगे कि तुसीं ने सारे तो पहला जिमें कि असं तुहाडे फार्म दे विच देख रहे हैं काफ़ी सारे जानवर है जिहड़े ओह हन अलग अलग वरायटियां बकरियां बत्तखां जिमें खरगोश हो गए जां मुर्गे हो गए हैं जी, अलग अलग वरायटियां ते कबूतर भी हैं जी हाँ जी। तो किहड़े जानवरों तो इस फार्म नूं स्टार्ट किया जी? शुरुआत तो देखो गऊं तो ही हुई सी जी जी, गऊं ही रखियां सीगियां हाँ जी, फिर हौली हौली फिर बत्तखां आईयां साडे कोल, फिर जिवें बच्चे आंदे सी फ्रेंड्स आ गए कुछ शाम नूं घूमण आ गए फार्म ते ਤਾਂ ਬੱਚਿਆਂ ਵਾਸਤੇ ਫਿਰ ਬੱਚਿਆਂ ਦੇ ਐਂਟਰਟੇਨਮੈਂਟ ਲਈ ਕੁਛ ਨਾ ਕੁਛ ਚਾਹੀਦਾ ਹੁੰਦਾ ਹਾਂਜੀ, ਤਾਂ ਉਹਨਾਂ ਲਈ ਅਸੀਂ ਫਿਰ ਮੁਰਗੀਆਂ ਅਤੇ ਆ ਖਰਗੋਸ਼ ਅਤੇ ਬੱਕਰੀਆਂ ਸਿਰਫ ਇੱਕ ਉਹਦੇ ਲਈ ਆਪਣੀ ਇੱਕ ਨੈਚੁਰਲ ਇਨਵਾਇਰਮੈਂਟ ਕਰਨ ਵਾਸਤੇ ਹੀ ਅਸੀਂ ਰੱਖੇ ਹੋਏ ਆ, ਇੱਕ ਆਪਣੇ ਪੁਰਾਣੇ ਪਿੰਡ ਦੀ ਫਾਰਮ ਦੀ ਫੀਲਿੰਗ ਦੇਣ ਵਾਸਤੇ ਜੀ ਅਸੀਂ ਇਹ ਸਾਰਾ ਕੁਛ ਰੱਖਿਆ ਹੋਇਆ, ਕਿਉਂਕਿ ਅੱਜ ਕੱਲ੍ਹ ਇਹ ਸਾਰਾ ਕੁਛ ਆਪਣੀ ਜਿਹੜੀ ਜ਼ਿੰਦਗੀ ਹੈ ਬੜੀ ਸਟ੍ਰੈਸਫੁੱਲ ਹੋਈ ਹੋਈ ਹੈ ਜੀ, ਆਪਣੀ ਲਾਈਫ ਸਾਰਿਆਂ ਦੀ ਸਾਰਿਆਂ ਨੂੰ ਕੋਈ ਨਾ ਕੋਈ ਸਟ੍ਰੈਸ ਰਹਿੰਦਾ ਹੈ, ਤਾਂ ਕੋਈ ਜੋ ਜਿਹੜਾ ਵੀ ਕੋਈ ਇੱਥੇ ਆਉਂਦਾ ਉਹ ਆ ਕੇ ਇਹਨੇ ਇੱਕ ਨੈਚੁਰਲ ਇਨਵਾਇਰਮੈਂਟ 'ਚ ਆ ਕੇ ਇੰਨੇ ਸਾਰੇ ਜਿਹੜੇ ਆਪਣੇ ਹੈਗੇ ਨੇ ਆ ਪਸ਼ੂ ਪੰਛੀ ਜਾਨਵਰ ਇਹਨਾਂ ਕੋਲ ਆ ਕੇ ਆਪਣਾ ਸਟ੍ਰੈਸ ਭੁੱਲ ਕੇ ਅਗਲਾ ਇੱਕ ਵਧੀਆ ਟਾਈਮ ਤਾਂ ਸਾਡੇ ਨਾਲ ਸਪੈਂਡ ਕਰਕੇ ਜਾਂਦਾ ਜੀ। ਮੈਡਮ ਰੋਮੀ ਜੀ ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਜਾਂ ਭਾਰਤ ਵਰਸ਼ ਦੇ ਵਿੱਚ ਤਕਰੀਬਨ ਸਾਰੇ ਫਾਰਮ ਚੱਲ ਰਿਹਾ, ਅਤੇ ਆਪਾਂ ਉਹਨਾਂ ਸਾਰਿਆਂ ਤੋਂ ਕੀ ਵੱਖਰਾ ਕਰ ਰਹੇ ਹਾਂ ਜੀ? ਦੇਖੋ ਜੀ ਇੱਕ ਤਾਂ
ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਗਊਆਂ ਦਾ ਜਿੰਨਾ ਵੀ ਹੈਗਾ ਹਰਾ ਚਾਰਾ ਔਰਗੈਨਿਕ ਤਰੀਕੇ ਨਾਲ ਬੀਜੀਏ ਜੀ। ਅਸੀਂ ਖੇਤਾਂ 'ਚ ਇਹਨਾਂ ਦੀ ਰੇਹ ਹੀ ਪਾਉਂਦੇ ਹਾਂ, ਜਿਹੜੀ ਆਪਣੀ ਗੋਹੇ ਦੀ ਰੇਹ ਹੁੰਦੀ ਉਹੀ ਪਾਉਂਦੇ ਹਾਂ। ਅਸੀਂ ਯੂਰੀਆ ਜਾਂ ਕੋਈ ਪੈਸਟੀਸਾਈਡ ਹੈ ਉਹ ਬਿਲਕੁਲ ਯੂਜ਼ ਨਹੀਂ ਕਰਦੇ ਹੈਗੇ, ਤਾਂ ਕਿ ਸਾਡੀਆਂ ਗਊਆਂ ਦਾ ਜਿੰਨਾ ਦੁੱਧ ਹੈ ਉਹ ਸਾਨੂੰ ਔਰਗੈਨਿਕ ਤਰੀਕੇ ਨਾਲ ਮਿਲ ਸਕੇ। ਅਤੇ ਦੁੱਧ ਦਾ ਜਿਹੜਾ ਉਹ ਆਪਣਾ ਸੇਲ ਕਿੱਦਾਂ ਕਰਦੇ ਹਾਂ ਜੀ? ਸੇਲ ਸਾਡੀ ਇੱਥੇ ਰਿਟੇਲ 'ਚ ਸ਼ਹਿਰ 'ਚ ਜਾਂਦਾ ਜੀ ਜੀ, ਘਰਾਂ 'ਚ ਡਿਲੀਵਰੀ ਹੁੰਦੀ ਹੈ ਸਾਡੇ ਦੁੱਧ ਦੀ। ਠੀਕ ਹੈ ਜੀ। ਘਰਾਂ 'ਚ ਜਾਂਦਾ ਦੁੱਧ ਔਰ ਬੜੇ ਖੁਸ਼ ਨੇ ਜਿਹਨਾਂ ਕੋਲ ਜਾਂਦਾ ਦੁੱਧ, ਕਿਉਂਕਿ ਕੁਆਲਿਟੀ ਹੈ ਦੁੱਧ ਦੀ ਅਤੇ ਔਰਗੈਨਿਕ ਵੀ ਹੈ ਅਤੇ ਕੁਆਲਿਟੀ ਵੀ ਅੱਛੀ ਹੈ। ਅਤੇ ਸਾਰਿਆਂ ਨੂੰ, ਕਿਸੇ ਦੇ ਘਰ ਕਿਸੇ ਨੇ ਬੱਚੇ ਨੇ ਪੀਣਾ ਹੁੰਦਾ, ਇਨਫੈਂਟ ਬੱਚਾ ਹੁੰਦਾ ਜਾਂ ਬਜ਼ੁਰਗਾਂ ਨੇ ਪੀਣਾ ਹੁੰਦਾ, ਤਾਂ ਉਹਦੇ ਲਈ ਬੜਾ ਅੱਛਾ ਹੈਲਦੀ ਦੁੱਧ ਹੈ ਸਾਡਾ। ਠੀਕ ਹੈ। ਸੋ ਕਿਸਾਨ ਭਰਾਵੋ, ਇਹ ਨੋਟ ਕਰਨ ਵਾਲੀ ਗੱਲ ਹੈ, ਮੈਡਮ ਆਪਣੇ ਇਸ ਫਾਰਮ ਦੇ ਵਿੱਚ ਆਪਣੇ ਜਾਨਵਰਾਂ ਨੂੰ ਵੀ ਔਰਗੈਨਿਕ ਤਰੀਕੇ ਨਾਲ ਜੋ ਹਰਾ ਚਾਰਾ ਉਹ ਤਿਆਰ ਕੀਤਾ ਜਾਂਦਾ ਗਾ ਅਤੇ ਉਹ ਖਵਾਉਂਦੇ ਨੇ, ਅਤੇ ਉਹੀ ਦੁੱਧ ਹੈ ਜਿਹੜਾ ਇਹ ਮੈਡਮ ਆਪਾਂ ਸ਼ਹਿਰ ਦੇ ਵਿੱਚ ਰਿਟੇਲ ਕਰਦੇ ਹਾਂ ਜੀ। ਹਾਂਜੀ, ਸ਼ਹਿਰ ਦੇ ਵਿੱਚ ਦੁੱਧ ਹੈ ਜਿਹੜਾ ਉਹ ਰਿਟੇਲ ਕੀਤਾ ਜਾਂਦਾ। ਮੈਡਮ ਸਾਡਾ ਅਗਲਾ ਸਵਾਲ ਇਹ ਹੈ ਕਿ ਤੁਸੀਂ ਐਡੇ ਫਾਰਮ ਨੂੰ ਕਿੱਦਾਂ ਚਲਾ ਰਹੇ ਹੋ? ਤੁਸੀਂ ਇਕੱਲੇ ਹੋ ਜਾਂ ਤੁਹਾਡੇ ਨਾਲ ਹੋਰ ਵੀ ਹਨ ਫਰੈਂਡ ਵਗੈਰਾ? ਹਾਂਜੀ, ਮੇਰੇ ਨਾਲ ਇੱਕ ਤਾਂ ਸਾਡੇ ਵੈਟਨਰੀ ਨੇ ਜੀ, ਡਾਕਟਰ ਸੰਦੀਪ। ਹਾਂਜੀ, ਪਸ਼ੂਆਂ ਦੇ ਮਾਮਲੇ 'ਚ ਉਹ ਮੇਰੀ ਬਹੁਤ ਜ਼ਿਆਦਾ ਹੈਲਪ ਕਰਦੇ ਹੈ ਜੀ। ਅਤੇ ਜਿਹੜੀ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ ਉਹਦੇ 'ਚ ਆਪਣਾ ਇੱਕ ਹੈਗਾ ਸੁਰਜੀਤ ਸਿੰਘ ਕਲਿਆਣ ਤੋਂ ਨੇ, ਉਹ ਆਪ ਵੀ ਔਰਗੈਨਿਕ ਖੇਤੀ ਕਰਦੇ ਨੇ ਅਤੇ ਉਹ ਤੁਹਾਡੇ ਨਾਲ ਵੀ ਰਲ ਕੇ ਮੇਰੀ ਵੀ ਹੈਲਪ ਕਰਦੇ ਨੇ ਔਰ ਅਸੀਂ ਸਾਰੇ ਇੱਕ ਟੀਮ ਵਾਂਗੂ ਕੰਮ ਕਰਦੇ ਹਾਂ ਜੀ। ਮੈਡਮ, ਅਸੀਂ ਤੁਹਾਡਾ ਸਾਰਾ ਫਾਰਮ ਆ ਜਿਹੜਾ ਉਹ ਸਾਡੇ ਕਿਸਾਨ ਭਰਾਵਾਂ ਨੂੰ ਦਿਖਾਉਣਾ ਚਾਹਾਂਗੇ ਕਿ ਆਪਾਂ ਨੇ ਫਾਰਮ ਦੇ ਵਿੱਚ ਕਿਹੜੇ ਕਿਹੜੀ ਤਰ੍ਹਾਂ ਦੇ ਜਾਨਵਰ ਆ ਜਿਹੜੇ ਰੱਖੇ ਹੋਏ ਨੇ ਜੀ, ਉਹ ਵੀ ਸਾਡੇ ਕਿਸਾਨ ਭਰਾਵਾਂ ਨੂੰ ਦਿਖਾਉਣ ਦਾ ਯਤਨ ਕਰੋ ਜੀ, ਨਾਲੇ ਸਾਡੀ ਟੀਮ ਨੂੰ। ਬਿਲਕੁਲ ਜੀ, ਬਿਲਕੁਲ, ਚਲੋ। ਸੋ ਕਿਸਾਨ ਭਰਾਵੋ, ਸਾਡੇ ਪਾਸ ਇਸ ਸਮੇਂ ਮੌਜੂਦ ਨੇ ਡਾਕਟਰ ਸੰਦੀਪ ਸਿੰਘ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਇਹਨਾਂ ਜਾਨਵਰਾਂ ਬਾਰੇ, ਕਿਉਂਕਿ ਉਹ ਵੀ ਇਸ ਫਾਰਮ ਦੇ ਵਿੱਚ ਆ ਕੇ ਕਾਫੀ ਸਾਰੀ ਦੇਖ ਰੇਖ ਹੈ ਜਿਹੜੀ ਉਹ ਇਹਨਾਂ ਜਾਨਵਰਾਂ ਦੀ ਕਰਦੇ ਨੇ। ਡਾਕਟਰ ਸਾਹਿਬ, ਅਸੀਂ ਤੁਹਾਡਾ ਵੀ ਸਵਾਗਤ ਕਰਦੇ ਹਾਂ ਆਪਣੇ ਚੈਨਲ ਉੱਪਰ ਜੀ। ਥੈਂਕ ਯੂ ਜੀ। ਅਤੇ ਅਸੀਂ ਤੁਹਾਡੇ ਪਾਸੋਂ ਡਾਕਟਰ ਸਾਹਿਬ ਇਹ ਪੁੱਛਣਾ ਚਾਹਾਂਗੇ ਕਿ ਇਹ ਜਾਨਵਰ ਹੈ ਜਿਹੜੇ ਉਹ ਆਪਾਂ ਨੇ ਕਿਹੜੀ ਕਿਹੜੀ ਨਸਲ ਦੇ ਆ ਜੀ ਇਸ ਫਾਰਮ ਦੇ ਵਿੱਚ ਨੇ? ਦੇਖੋ, ਸ਼ੁਰੂ 'ਚ ਜ਼ਿਆਦਾ ਗਾਵਾਂ ਸੀਗੀਆਂ ਸਾਡੇ ਲਈ HF ਜੀ, ਅਤੇ ਹੁਣ ਸਾਨੂੰ ਉਹ ਤੋਂ ਕ੍ਰੋਸ ਕਰਕੇ HF ਕ੍ਰੋਸ ਗਾਵਾਂ ਜ਼ਿਆਦਾ ਨੇ ਸਾਡੇ ਕੋਲ। ਹਾਂਜੀ, ਕਿਉਂਕਿ ਇਹਨਾਂ ਦੀ ਇਮਿਊਨਿਟੀ ਬੜੀ ਸਟਰੋਂਗ ਆ ਜੀ, ਇਹ ਬਿਮਾਰ ਨਹੀਂ ਹੁੰਦੀਆਂ, ਦੁੱਧ ਲੰਬਾ ਟਾਈਮ ਦਿੰਦੀਆਂ ਨੇ। ਠੀਕ ਹੈ। ਅਤੇ ਇਹਨਾਂ ਦੀ ਕੰਸੈਪਸ਼ਨ ਰੇਟ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ, ਦੁੱਧ ਦੀ ਕੁਆਲਿਟੀ ਵੀ ਵਧੀਆ, ਦੁੱਧ ਦੀ ਕੁਆਲਿਟੀ ਆ ਜਿਹੜੀ ਉਹ ਵਧੀਆ ਹੁੰਦੀ ਆ। ਅਤੇ ਆਪਾਂ ਨੇ ਇਹਨਾਂ ਤੋਂ ਕ੍ਰੋਸ ਕਰਕੇ ਕਿਹੜੀ ਕਿਹੜੀ ਹੈ ਅਲੱਗ ਬਰੀਡ ਹੈ ਜਿਹੜੀ ਉਹ ਤਿਆਰ ਕੀਤੀ ਹੈ ਜੀ? ਦੇਖੋ, ਕ੍ਰੋਸ 'ਚ ਤਾਂ ਇਹੀ ਨੇ HF ਕ੍ਰੋਸ ਹੀ ਨੇ। ਹਾਂਜੀ, ਆਪਣੇ ਲਵੇ ਅਲੱਗ ਤੋਂ ਹੈਗੀ ਨੇ ਸ਼ਾਹੀਵਾਲ ਜੀ, ਅਤੇ ਗਿਰ ਗਾਵਾਂ ਨੇ ਕੁਛ। ਸਾਨੂੰ ਉਹ ਜਾਨਵਰ ਵੀ ਦਿਖਾਓ ਜੀ ਜਿਵੇਂ ਗਿਰਦੇ ਹੋਵੇ ਜਾਂ ਸ਼ਾਹੀਵਾਲ। HF ਕ੍ਰੋਸ ਸ਼ਾਹੀਵਾਲ ਨਾਲ ਜੀ, ਠੀਕ ਹੈ ਜੀ, ਉਹ ਵੀ HF ਕ੍ਰੋਸ ਆ ਗਾ, ਅਤੇ ਉਹ ਜਰਸੀ ਰਹੀ ਜੀ। ਇਹ ਡਾਕਟਰ ਸਾਹਿਬ, ਹਾਂਜੀ, ਇਹ ਜਰਸੀ ਹੈ ਜੀ, ਪਿਓਰ ਇਹ ਜਰਸੀ। ਹਾਂਜੀ, ਇਹਦੀ ਇਮਿਊਨਿਟੀ ਬੜੀ ਸਟਰੋਂਗ ਹੈ, ਇਹਨੂੰ ਵੈਦਰ ਸੂਟ ਕਰਦਾ ਪੰਜਾਬ ਦਾ, ਖਾਸ ਕਰ ਗਰਮੀ ਦਾ ਜੀ, ਇਹ ਗਰਮੀ ਨਹੀਂ ਮੰਨਦੀ ਬਿਲਕੁਲ। ਡਾਕਟਰ ਸਾਹਿਬ, ਇਹ ਨਸਲ ਜੋ ਜਰਸੀ ਤੁਸੀਂ ਦੱਸ ਰਹੇ ਹੋ ਇਹ ਕਿਹੜੇ ਦੇਸ਼ ਦੀ ਨਸਲ ਹੈ ਜੀ? ਇਹ ਜਜ਼ੀਰਾ ਜੀ, ਜਰਸੀ ਆਈਲੈਂਡ ਹੈ ਇੱਕ ਜੀ, ਉੱਥੇ ਦੀ ਬਰੀਡ ਹੈ ਇਹ। ਠੀਕ ਹੈ ਜੀ। ਇਹਨੂੰ ਖਾਸ ਤਰ੍ਹਾਂ ਦਾ ਮੌਸਮ ਕਿਸ ਤਰ੍ਹਾਂ ਦਾ ਪਸੰਦ? ਨਹੀਂ, ਇਹ ਕੋਈ ਵੀ ਠੰਡਾ ਗਰਮ ਮੌਸਮ ਦੋਨੋਂ ਮੌਸਮ ਵੈਦਰ ਨੂੰ ਸੂਟ ਕਰਦੀ ਹੈ ਜੀ, ਦੋਨੋਂ ਮੌਸਮ ਇਹਦੇ ਵਾਸਤੇ ਕੰਫਰਟੇਬਲ ਨੇ। ਠੀਕ ਹੈ ਜੀ। ਡਾਕਟਰ ਸੰਦੀਪ ਸਿੰਘ ਜੀ, ਅਸੀਂ ਤੁਹਾਡੇ ਇਸ ਫਾਰਮ ਦੇ ਵਿੱਚ ਦੇਖ ਰਹੇ ਹਾਂ ਕਿ ਸਾਹਮਣੇ ਜੋ ਜਾਨਵਰ ਹੈ ਇਹ ਅਲੱਗ ਦਾ ਦਿਸ ਰਿਹਾ, ਇਹ ਕਿਹੜੀ ਨਸਲ ਦੇ ਵਿੱਚ ਪਾਇਆ ਜਾਂਦਾ ਜੀ? ਇਹ ਗਿਰ ਨਸਲ ਦੀ ਗਾਂ ਹੈ ਜੀ। ਹਾਂਜੀ, ਅਤੇ ਗੁਜਰਾਤ ਦੀ ਆਪਣੀ ਬਰੀਡ ਹੈ ਜੀ, ਗੁਜਰਾਤ ਦੇ ਜੰਗਲਾਂ ਦੀ। ਇਹਦੀ ਅੱਜ ਦੀ ਘੜੀ ਕਿੰਨੀ ਕੁ ਡਿਮਾਂਡ ਹੈ ਜੀ ਜਾਂ ਦੁੱਧ ਵਾਸਤੇ ਇਹਦਾ ਕੀ ਰਿਜ਼ਲਟ? ਦੇਖੋ, ਅੱਜ ਕੱਲ੍ਹ ਇਹਦੀ ਡਿਮਾਂਡ ਕਹਿ ਲਓ ਜਾਂ ਕਰੇਜ਼ ਕਹਿ ਲਓ ਬੜਾ ਜ਼ਿਆਦਾ ਆ ਜੀ। ਹਾਂਜੀ, ਅਤੇ ਦੁੱਧ ਕਿੰਨਾ ਕੁ ਇਸ ਨਸਲ ਦੀ? ਦੁੱਧ ਦੇਖੋ ਨੋਰਮਲ 1500-1600 ਜੀ, ਇੰਨਾ ਕੁ ਦੁੱਧ ਦੇਈ ਜਾਂਦੇ ਆ, ਅਤੇ ਇਹਦੀ ਇਮਿਊਨਿਟੀ ਬੜੀ ਸਟਰੋਂਗ ਆ। ਠੀਕ ਹੈ। A2 ਮਿਲਕ A2। ਹਾਂਜੀ, ਇਹ ਕਿੰਨੇ ਕੁ ਉਮਰ ਦੀ ਹੈ ਅੱਜ ਦੀ ਘੜੀ ਹੋ ਚੁੱਕੀ ਹੋਵੇਗੀ ਤੁਹਾਡੇ ਮੁਤਾਬਕ? ਇਹ 17 ਮਹੀਨੇ ਦੀ ਹੈ ਜੀ। 17 ਮਹੀਨੇ ਅਤੇ 3 ਮੰਥ ਦੀ ਪ੍ਰੈਗਨੈਂਟ ਆ। 3 ਮੰਥ ਦੀ? ਹਾਂਜੀ। ਠੀਕ। ਅਤੇ ਡਾਕਟਰ ਸਾਹਿਬ, ਅਸੀਂ ਹੋਰ ਵੀ ਜਾਣਨਾ ਚਾਹਾਂਗੇ ਕਿ ਆਪਣੇ ਪਾਸ ਦੁੱਧ ਵਾਲੇ ਜਾਨਵਰ ਵੀ ਹੋਣੇ। ਹਾਂਜੀ, ਅਤੇ ਕਿੰਨੇ ਕੁ ਜਾਨਵਰ ਆ ਜੀ ਜਿਹਨਾਂ ਤੋਂ ਆਪਾਂ ਦੁੱਧ ਹੈ ਜਿਹੜਾ ਉਹ ਲੈਣਾ? ਆਪਣੇ ਲਵੇ ਜਿਹੜੇ ਇਸ ਟਾਈਮ ਪ੍ਰੈਜੈਂਟ ਟਾਈਮ ਦੁੱਧ ਦੇ ਰਹੇ ਨੇ ਜੀ, 25-30 ਪਸ਼ੂ ਨੇ ਜੀ। ਠੀਕ ਹੈ ਜੀ। ਅਤੇ ਹੋਰ ਆਪਾਂ ਕਿਹੜੇ ਜਾਨਵਰ ਆ ਜਿਹੜੇ ਇਸ ਫਾਰਮ ਦੇ ਵਿੱਚ ਰੱਖੇ ਹੋਏ ਨੇ? ਜਿਵੇਂ ਆਪਾਂ ਨੇ ਕੁਛ ਮੁਰਰਾ ਗਰਾਉਂਦੇ ਆ ਹੀਫਰ ਰੱਖੀਆਂ ਹੋਈਆਂ ਨੇ ਜੀ, ਮੁਰਰਾ ਨਸਲ ਦੀਆਂ। ਸੋ ਕਿਸਾਨ ਭਰਾਵੋ, ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਇਸ ਫਾਰਮ ਦੇ ਵਿੱਚ ਮੱਝਾਂ ਵੀ ਆ ਜੋ ਉਹ ਰੱਖੀਆਂ ਹੋਈਆਂ ਨੇ, ਅਸੀਂ ਮੱਝਾਂ ਬਾਰੇ ਵੀ ਜਾਣਨਾ ਚਾਹਾਂਗੇ ਕਿ ਜੀ ਇਹ ਮੱਝਾਂ ਪ੍ਰੈਗਨੈਂਟ ਹਨ ਜਾਂ ਦੁੱਧ ਵਾਲੀਆਂ ਹਨ? ਨਹੀਂ, ਹੀਫਰ 'ਚ ਨੇ ਸਾਰੀਆਂ ਜੀ, ਜੀ ਇਹ ਪ੍ਰੈਗਨੈਂਟ ਨੇ 6-7 ਮੰਥ 8 ਮੰਥ ਜੀ। ਹਾਂਜੀ,
मैडम असी तुहाडे पासों ये भी पुछना चाहांगे क्योंकि तुसीं इस फार्म दे विच ज़्यादातर लगातार रहिंदे होंगे कि आपां इन्हां जानवरां नूं खुराक है जिहड़ी ओह किहड़े किहड़े तरां दी दे रहे हां जी। इन्हां नूं इक तां जी अपना हरा चारा ही पाने असीं जिहड़ा असीं जिन्नी भी साडे कोल जमीन है असीं उहदे विच कणक जीरी कुछ नहीं लांदे हैगे जी, असीं सिर्फ हरा चारा बीजदे हां ताकि इन्हां सारिआं नूं असीं ऑरगैनिक चारा दे सकीए, वी बाहरों नहीं लैंदे बिल्कुल भी जी। उस तों इलावा ਜਿਹੜੀ ਫੀਡ ਬਣਵਾਉਂਦੇ ਹਾਂ ਦਾਣਾ ਪੈਂਦਾ ਇਹਨਾਂ ਨੂੰ ਉਹ ਵੀ ਅਸੀਂ ਆਪ ਬਣਾਉਂਦੇ ਹਾਂ। ਠੀਕ ਹੈ ਜੀ, ਉਹ ਦਾਣਾ ਪੈਂਦਾ ਹੈ। ਰੈਡੀਮੇਡ ਫੀਡ ਨਹੀਂ ਆਪਾਂ ਲੈਂਦੇ ਜੀ? ਨਹੀਂ ਰੈਡੀਮੇਡ ਨਹੀਂ ਲੈਂਦੇ ਜੀ, ਆਪ ਬਣਵਾਉਂਦੇ ਹਾਂ। ਠੀਕ ਹੈ ਜੀ, ਆਪਣਾ ਲੈ ਕੇ ਦਾਣਾ ਅਤੇ ਆਪ ਉਹਦੀ ਅਸੀਂ ਫੀਡ ਬਣਵਾਉਂਦੇ ਹਾਂ। ਅਤੇ ਉਹਦਾ ਕੀ ਰਿਜ਼ਲਟ ਅੱਜ ਤੁਹਾਨੂੰ ਮਿਲਦਾ ਜੀ? ਅੱਛਾ ਰਿਜ਼ਲਟ ਆ ਉਹਦਾ, ਅਸੀਂ ਮੌਸਮ ਮੁਤਾਬਕ ਉਹਨੂੰ ਚੇਂਜ ਕਰ ਲੈਂਦੇ ਹਾਂ। ਠੀਕ ਹੈ ਜੀ, ਗਰਮੀਆਂ ਸਰਦੀਆਂ ਬਰਸਾਤ ਦੇ ਹਿਸਾਬ ਨਾਲ ਉਹਨੂੰ ਚੇਂਜ ਕਰ ਲੈਂਦੇ ਹਾਂ ਵੀ ਕੀ ਵਧਾਉਣਾ ਹੈ ਕੀ ਘਟਾਉਣਾ ਉਹਦੇ ਹਿਸਾਬ ਨਾਲ, ਅਤੇ ਅੱਛਾ ਰਿਜ਼ਲਟ ਹੈ ਉਹਦਾ ਸਾਨੂੰ ਜਿਹੜੀਆਂ ਮਾਰਕੀਟ 'ਚ ਮਿਲਦੀਆਂ ਨੇ ਉਹਨਾਂ ਨਾਲੋਂ ਅਸੀਂ ਜਿਹੜੀ ਆਪਣੀ ਬਣਾਉਂਦੇ ਹਾਂ ਉਹਦਾ ਰਿਜ਼ਲਟ ਸਾਨੂੰ ਅੱਛਾ ਵਧੀਆ ਮਿਲਿਆ। ਮੈਡਮ ਅਸੀਂ ਇਹ ਵੀ ਪੁੱਛਣਾ ਚਾਹਾਂਗੇ ਕਿ ਜ਼ਿਆਦਾਤਰ ਜਿਸ ਤਰ੍ਹਾਂ ਅੱਜ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਜਾਨਵਰਾਂ ਦੇ ਵਿੱਚ ਬਿਮਾਰੀਆਂ ਬਹੁਤ ਆਉਂਦੀਆਂ ਨੇ ਜੀ, ਇੱਕ ਪਸ਼ੂ ਜੇ ਘਰ ਪਰਿਵਾਰ ਦੇ ਵਿੱਚ ਇੱਕ ਪਰਿਵਾਰ ਨੇ ਇੱਕ ਪਸ਼ੂ ਵੀ ਰੱਖਿਆ ਤਾਂ ਉਹਦੇ ਵਿੱਚ ਵੀ ਕਈ ਕਈ ਬਿਮਾਰੀਆਂ ਆ ਜਾਂਦੀਆਂ ਨੇ। ਤੁਹਾਨੂੰ ਇੰਨੇ ਪਸ਼ੂ ਰੱਖੇ ਹੋਏ ਨੇ, ਤੁਸੀਂ ਨੇ ਇਸ ਫਾਰਮ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਦਿੱਕਤ ਆਈ ਹੋਵੇ ਜੀ ਤੁਹਾਨੂੰ? ਨਹੀਂ, ਘੱਟ ਆਉਂਦੀ ਹੈ ਸਾਨੂੰ ਦਿੱਕਤ ਬਹੁਤ, ਕਿਉਂਕਿ ਅਸੀਂ ਇੱਕ ਤਾਂ ਜਿਹੜੇ ਬਾਜ਼ਾਰ ਵਾਲੀ ਕੋਈ ਸਪਲੀਮੈਂਟ ਨੇ ਜਿਹੜੇ ਰੈਡੀਮੇਡ ਉਹ ਅਸੀਂ ਨਹੀਂ ਪਾਉਂਦੇ ਇਹਨਾਂ ਨੂੰ ਜੀ, ਕੋਈ ਵੀ ਲੈ ਕੇ ਲਾਈਕ ਕੈਲਸ਼ੀਅਮ ਹੋ ਗਿਆ, ਮਿਨਰਲ ਮਿਕਸਰ ਹੋ ਗਿਆ ਜਾਂ ਕੁਛ ਵੀ ਹੋਰ ਜਿਹੜੇ ਸਪਲੀਮੈਂਟ ਆਮ ਤੌਰ 'ਤੇ ਰਿਕਮੈਂਡ ਕੀਤੇ ਜਾਂਦੇ ਨੇ ਡੇਅਰੀ ਫਾਰਮਰਾਂ ਨੂੰ ਵੀ ਪਾਓ ਤੁਸੀਂ, ਉਹ ਅਸੀਂ ਯੂਜ਼ ਨਹੀਂ ਕਰਦੇ ਜੀ। ਤਾਂ ਅਸੀਂ ਆਪਣਾ ਹੀ ਜੋ ਵੀ ਅਸੀਂ ਦੇਸੀ ਤਰੀਕੇ ਨਾਲ ਜਿਵੇਂ ਪੁਰਾਣੇ ਹੈਗੇ ਸੀ ਵੀ ਗੁੜ ਪਾ ਲਿਆ, ਜੌਂ, ਗੁੜ ਅੱਜ ਕੱਲ੍ਹ ਜਿਵੇਂ ਪਾਉਂਦੇ ਹਾਂ ਗਰਮੀਆਂ ਕਰਕੇ, ਤਾਂ ਅਸੀਂ ਉਹ ਆਪਣੇ ਤਰੀਕੇ ਨਾਲ ਹੀ ਇਹਨਾਂ ਨੂੰ ਕਰਦੇ ਹਾਂ, ਤਾਂ ਉਹੀ ਇਸ ਕਰਕੇ ਸਾਨੂੰ ਬਿਮਾਰੀਆਂ ਦੀ ਦਿੱਕਤ ਬਹੁਤ ਘੱਟ ਆਉਂਦੀ ਹੈ ਜੀ। ਡਾਕਟਰ ਸੰਦੀਪ ਸਿੰਘ ਜੀ, ਤੁਸੀਂ ਡਾਕਟਰ ਹੋ, ਤੁਹਾਨੂੰ ਹੀ ਅਸੀਂ ਇਹ ਸਵਾਲ ਕਰਦੇ ਹਾਂ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਸਵਾਲ ਕੀਤਾ ਮੈਡਮ ਨੂੰ ਕਿ ਇੱਕ ਘਰ ਦੇ ਵਿੱਚ ਜੇ ਪਸ਼ੂ ਹੈ ਤਾਂ ਉਹਨੂੰ ਕਈ ਕਈ ਬਿਮਾਰੀਆਂ ਹੋ ਜਾਂਦੀਆਂ ਨੇ, ਇਹਦਾ ਤੁਸੀਂ ਕੀ ਕਾਰਨ ਮੰਨਦੇ ਹੋ ਜੀ? ਉਹਦਾ ਸਭ ਤੋਂ ਵੱਡਾ ਕਾਰਨ ਤਾਂ ਇਹ ਹੀ, ਔਰਗੈਨਿਕ ਖੇਤੀ ਕੋਈ ਕਰ ਨਹੀਂ ਰਿਹਾ ਜੀ, ਜੋ ਵੀ ਨੀਰਾ ਬੀਜਿਆ ਮੱਕੀ ਜੋ ਵੀ ਬੀਜਿਆ ਉਹ 'ਚ ਸਪਰੇ ਰੇ ਯੂਰੀਆ ਨਜਾਇਜ਼ ਪਾਈ ਜਾਂਦੇ ਆਪਾਂ ਜੀ, ਅਤੇ ਮਾੜਾ ਜਿਹਾ ਪਸ਼ੂ ਬਿਮਾਰ ਹੋਇਆ ਡਾਕਟਰ ਸਪਲੀਮੈਂਟ ਲਿਖ ਦਿੰਦਾ ਉਹ ਲਿਆ ਕੇ ਦੇਤੇ, ਉਹਦੇ ਨਾਲ ਬੜਾ ਫਰਕ ਪੈਂਦਾ, ਪਸ਼ੂ ਦੀ ਇਮਿਊਨਿਟੀ ਦਿਨ ਪਰ ਦਿਨ ਵੀਕ ਹੁੰਦੀ ਜਾ ਰਹੀ ਆ ਯੂਰੀਏ ਨਾਲ ਪੈਸਟੀਸਾਈਡ ਨਾਲ। ਸੋ ਮੈਂ ਤਾਂ ਇਹੀ ਰੈਕਮੈਂਡ ਕਰੂੰਗਾ ਵੀ ਔਰਗੈਨਿਕ ਖੇਤੀ ਕਰੋ ਅਤੇ ਔਰਗੈਨਿਕ ਹੀ ਚਾਰਾ ਪਾਓ ਪਸ਼ੂ ਨੂੰ, 99% ਬਿਮਾਰੀਆਂ ਘੱਟ ਜਾਣਗੀਆਂ। ਅਤੇ ਇਹਦਾ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਜਾਨਵਰ ਯੂਰੀਏ ਵਾਲੇ ਜੋ ਹਰਾ ਚਾਰਾ ਖਾਂਦਾ, ਅਤੇ ਇਹਦਾ ਇਨਸਾਨ 'ਤੇ ਕੀ ਇਫੈਕਟ ਪੈਂਦਾ ਜੀ? ਇਨਸਾਨ ਦੁੱਧ ਵਿੱਚ ਦੇਖੋ, ਉਹ ਜੋ ਪਸ਼ੂ ਖਾਊਗਾ ਤੁਹਾਨੂੰ ਵੈਸੇ ਦੁੱਧ ਤਿਆਰ ਕਰਕੇ ਦਊਗਾ ਨਾ ਜੀ। ਹੁਣ ਅੱਜ ਕੱਲ੍ਹ ਬੱਚੇ ਦੇਖ ਲਓ, ਛੋਟੇ ਬੱਚੇ ਜੀ, ਸ਼ੂਗਰ ਦੀ ਪ੍ਰੋਬਲਮ ਉਹਨਾਂ ਨੂੰ ਆ, ਜੁਆਇੰਟਸ ਉਹਨਾਂ ਦੇ ਪ੍ਰੋਬਲਮ ਆ ਰਹੀ ਆ ਜੀ, ਉਹ ਦੁੱਧ ਕਾਰਨ ਹੈ ਜੀ। ਸਭ ਤੋਂ ਵੱਡਾ ਕਾਰਨ ਉਹਦਾ ਇਹੀ ਆ, ਆਪਾਂ ਪਸ਼ੂਆਂ ਨੂੰ ਜੋ ਦੇ ਰਹੇ ਹਾਂ ਉਹ ਰਿਵਰਸ ਹੋ ਕੇ ਆਪਣੇ ਕੋਲ ਹੀ ਆ ਰਿਹਾ ਜੀ। ਡਾਕਟਰ ਸਾਹਿਬ, ਤੁਸੀਂ ਫਾਰਮ ਦੇ ਵਿੱਚ ਕੁਛ ਅਲੱਗ ਤੋਂ ਕੁਛ ਕਰ ਰਹੇ ਹੋ ਦੁੱਧ ਤੋਂ ਇਲਾਵਾ ਜੀ? ਹਾਂਜੀ, ਥੋੜ੍ਹਾ ਬਰੀਡਿੰਗ 'ਤੇ ਕੰਮ ਕਰ ਰਿਹਾ, ਇੱਕ ਆਇਰ ਸ਼ਾਇਰ ਦਾ ਬੁੱਲ ਤਿਆਰ ਕਰ ਰਿਹਾ ਜੀ। ਅਸੀਂ ਬੁੱਲ ਵੀ ਸਾਡੇ ਕਿਸਾਨ ਭਰਾਵਾਂ ਨੂੰ ਦਿਖਾਉਣਾ ਚਾਹਾਂਗੇ। ਹਾਂਜੀ, ਆਓ ਡਾਕਟਰ ਸਾਹਿਬ, ਇਸ ਬੁੱਲ ਨੂੰ ਤੁਸੀਂ ਆਇਰ ਸ਼ਾਇਰ ਦਾ ਕਹਿ ਰਹੇ ਹੋ ਜੀ? ਹਾਂਜੀ, ਅਤੇ ਇਹਦੇ ਬਾਰੇ ਬੁੱਲ ਆ ਜੀ, ਪੂਰੀ ਡਿਟੇਲ ਨਾਲ ਦੱਸੋ ਜੀ। ਦੇਖੋ ਜੀ, ਆਪਣੇ ਲਈ ਗਾਂ ਸੀਗੀ ਇੱਕ, ਉਦੋਂ ਪਤਾ ਨਹੀਂ ਹੁੰਦਾ ਸੀ ਵੀ ਆਇਰ ਸ਼ਾਇਰ ਬਰੀਡ ਦਿਆ, ਜਦੋਂ ਸਾਨੂੰ ਪਤਾ ਲੱਗਿਆ ਜੀ ਵੀ ਸਾਡੇ ਲਈ ਆਇਰ ਸ਼ਾਇਰ ਬਰੀਡ ਦੀ ਗਾਂ ਹੈਗੀ, ਹਾਂਜੀ, ਅਤੇ ਉਹਦਾ ਕੁਛ 25+ ਸੀਗਾ ਮਿਲਕ ਜੀ, ਅਤੇ ਸਾਨੂੰ ਸਟਰੋ ਮੰਗਵਾਏ ਆਇਰ ਸ਼ਾਇਰ ਦੇ, ਏ ਆਈ ਕੀਤੀ ਅਤੇ ਬੱਚਾ ਹੋ ਗਿਆ, ਅਤੇ ਅਸੀਂ ਤਿਆਰ ਕਰ ਰਹੇ ਹਾਂ ਜੀ। ਅੱਜ ਦੀ ਘੜੀ ਕਿੰਨੀ ਕੁ ਉਮਰ ਦਾ ਬੱਚਾ ਜਿਹੜਾ? ਇਹ 18 ਮਹੀਨੇ ਦੀ ਹੈ ਜੀ। 18 ਮਹੀਨੇ ਦੀ? ਹਾਂਜੀ। ਕਿੰਨੇ ਕੁ ਸਮੇਂ ਦੇ ਵਿੱਚ ਇਹਨੇ ਤਿਆਰ ਹੋ ਜਾਣਾ? ਬਿਲਕੁਲ, ਇਹ ਬਸ ਲਗਭਗ ਸਰਦੀਆਂ 'ਚ ਤਿਆਰ ਆ ਜੀ। ਠੀਕ ਹੈ ਜੀ, ਅਤੇ ਉਹ ਸਾਹਮਣੇ ਅਸੀਂ ਝੋਟਾ ਜੋ ਦੇਖ ਰਹੇ ਹਾਂਗੇ, ਉਹ ਕਿਹੜੀ ਨਸਲ ਦਾ? ਸਾਨੂੰ ਉਹਦੇ ਬਾਰੇ ਵੀ। ਮੁਰਰਾ ਨਸਲ ਦਾ ਬੁੱਲ ਆ ਜੀ ਜੀ, HLDB ਦਾ ਪੁਰਾਣਾ ਬੁੱਲ ਸੀਗਾ, PC 574। ਹਾਂਜੀ, ਉਹਦਾ ਬੱਚਾ ਇਹ, ਆਪਣੇ ਲਈ ਮੱਝ ਹੈਗੀ ਹਾਈਲਡਰ ਜੀ, ਉਹਦੇ ਨੀਚੇ 26-27 ਲੀਟਰ ਦੁੱਧ ਹੈਗਾ, ਉਹਦਾ ਬੱਚਾ ਜੀ ਇਹ। ਇਹਦੀ ਉਮਰ ਬਾਰੇ ਡਿਟੇਲ? ਇਹ 3 ਸਾਲ ਦਾ ਜੀ। 3 ਸਾਲ? ਹਾਂਜੀ। ਮੈਡਮ ਰੋਮੀ ਜੀ, ਅਸੀਂ ਤੁਹਾਡੀਆਂ ਜੋ ਮਿਲਕ ਵਾਲੀਆਂ ਗਾਵਾਂ ਨੇ ਜੋ ਦੁੱਧ ਦਿੰਦੇ ਨੇ, ਉਹਨਾਂ ਨੂੰ ਵੀ ਅਸੀਂ ਸਾਡੇ ਕਿਸਾਨ ਭਰਾਵਾਂ ਨੂੰ ਦਿਖਾਉਣਾ ਚਾਹਾਂਗੇ ਜੀ। ਹਾਂਜੀ ਜ਼ਰੂਰ ਜੀ, ਅੰਦਰ ਹੁਣ ਮਿਲਕਿੰਗ ਚੱਲ ਰਹੀ ਹੈ। ਠੀਕ ਹੈ ਜੀ, ਆਪਾਂ ਦੇਖ ਲੈਂਦੇ ਹਾਂ। ਚਲੋ, ਅਤੇ ਤਕਰੀਬਨ ਆਪਣੇ ਇਸ ਫਾਰਮ ਦੇ ਵਿੱਚ ਕਿੰਨੀਆਂ ਗਾਵਾਂ ਨੇ ਜੋ ਦੁੱਧ ਜਿਹੜਾ ਦੇ ਰਹੀਆਂ ਨੇ? ਇਹ ਹੈਗੀਆਂ ਨੇ ਜੀ ਆਲਮੋਸਟ 25-30 ਤੱਕ। 25 ਤੋਂ 30 ਮਿਲਕਿੰਗ ਕਾਊਸ? ਹਾਂਜੀ ਜੀ। ਸੋ ਕਿਸਾਨ ਭਰਾਵੋ, ਅਸੀਂ ਪਹੁੰਚ ਚੁੱਕੇ ਹਾਂ ਉਸ ਜਗ੍ਹਾ ਦੇ ਉੱਪਰ ਜਿੱਥੇ ਕਿ ਗਾਈਆਂ ਜੋ ਦੁੱਧ ਦਿੰਦੀਆਂ ਨੇ ਉਹਨਾਂ ਨੂੰ ਚੋਇਆ ਜਾਂਦਾ ਮਸ਼ੀਨਾਂ ਰਾਹੀਆਂ। ਅਸੀਂ ਮੈਡਮ ਪਾਸੋਂ ਜਾਣਕਾਰੀ ਲਵਾਂਗੇ। ਮੈਡਮ, ਇੱਥੇ ਆਪਣੇ ਕਿਹੜੀ ਕਿਹੜੀਆਂ ਨਸਲ ਦੀਆਂ ਗਾਵਾਂ ਨੇ ਜੀ ਇੰਨੀ ਜਗ੍ਹਾ ਦੇ ਵਿੱਚ ਦੁੱਧ ਵਾਲੀਆਂ?
एच एफ ने जी विच क्रॉस ब्रीड ने साहिवाल है हाँ जी। एक साढ़े को आयर शायर की भी हैगी है जी जी हाँ ये आयुष शायर की हैगी है जी बच्ची पहली बार सुई है हाँ जी। तो तकरीबन अज की घड़ी गावं ने जो दुध दे रही ने कि लीटर दुध है जोड़ा एसटीमेट इस वे साढ़े को ऑलमोस्ट 22 तो लैके 25 दो है 30 वाली बहुत ज़्यादा हाई ईल्डर नहीं असं रखी हुई क्योंकि असं क्रॉस ब्रीडिंग काम कर रहे हैं हाई ईल्डर क्योंकि बीमार भी ज़्यादा होंगे ने तो दुध की क्वालिटी भी उन्होंने बहुत ज़्यादा वधिया नहीं होंगी इस करके असं वैसे भी इन्हों ब्रीडिंग भी चेंज कर रहे हैं तो हौली हौली असं सोच रहे हैं भी इन्हों असी देसी वाले पास लेके आईए। मैडम तुहाडे पासों असं ये भी पूछना चाहेंगे कि अज की घड़ी दुध है जोड़ा वो थोड़ा कि रेट से जा रहा जी। साडा असी रिटेल च डिलीवर करते हैं जी पटियाला शहर च हाँ जी तो साडा 45 तो 50 रुपये किलो तक जाता है। ठीक है जी हाँ जी। तुहाडे नाल किस तरह लोग जुड़े जी रिटेल दे विच? साडे नाल जिवें शुरू साढ़े कोल थोड़ियां गवां सी तां असी कोई बहुत ज़्यादा पबलिसिटी नहीं की हैगी माउथ टू माउथ ही जिवें कोई एक बंदा लै रहा हुंदा वो दस दिंदा भी इहनां दा दुध बड़ा अच्छा है क्वालिटी अच्छी है तो इस तरह कर करके साडे नाल इस वेले ऑलमोस्ट 100 फैमिलीज साडे नाल जुड़िया हुई हैं इस वेले हाँ जी। कई बार अगे तो अगे होर इस तरह डिमांड आती रही है तो इस वेले भी साडे कोल डिमांड काफ़ी है पर अजकल गर्मी होने नाल थोड़ा दुध दे घटिया होया है सप्लाई घट है पर डिमांड इस वे भी हैगी साडे कोल। ग्राहक ज्यादा हन कि दुध घट है? दुध घट है हाँ जी बिल्कुल। ठीक है जी। होर कोई दिक्कत आई हो इस संबंधी जी? नहीं जी क्योंकि असी क्वालिटी इन्नी मेनटेन करके रखी हुई है इन्नी अच्छी क्वालिटी दुध दें जी भी कोई भी वो छड़ना नहीं चाहता किसी भी तरीके। ठीक है जी। भी तुहानू तुसीं अगों होर कईआं नूं रिकमेंड करते हैं कि तुसीं भी उन्हां थोथों दुध लो बड़ा अच्छा दुध है उन्हां दा इस करके सानूं डिमांड आती रहती है। ठीक है जी। सप्लाई साडी घट हुंदी है डिमांड साडे कोल हमेशा ज़्यादा हुंदी है। मैडम ये तो गल सी गावं तो असी तुहाडे फार्म दे विच होर भी कोई अलग तो जो जानवर तुसी ने रखे वो देखने चाहेंगे तो किहड़ी साइड ते ने की रखे जी? हाँ जी साडे कोल कबूतर ने असी उधरों मोगा साइड तो लियांदे सीगे इह हाँ जी अपने इधर इस इलाके च घट देखने नूं मिलदे आ इन्हां नूं आपां मस्सा कली कहिंदे आ जी। मस्सा कली? मस्सा कली हाँ जी। मैडम जिस तरह तुसी ने गल कीती सी वीडियो दे विच कि तुसी आप सब्जियां जो तैयार करदे हो हाँ जी ठीक है जी बिना रेह स्परे तो वो साडे किसान भरावां नूं भी दिखाओ जी किस तरह तुसी तैयार करदे हो ते कित्थे कित्थे बीजिया होए ना साडे किसान भरा भी देखना चाहुणगे। आ देखो जी एक तो नाले तो असीं बाग लाया होया इहदे विच बूटे लाए हुए फलां वाले किहड़े किहड़े बूटे आ जी? अमरूद ने जी नाशपाती है नींबू है जी वो ने मौसमियां ने हाँ जी आड़ू ने ते वो भी हैगे चीकू के बूटे भी हैगे है जी ते इहदे विच ही असीं सब्जियां लाईआं होईआं ने जिन्नी भी अजकल मौसमी सब्जी है। ठीक है जी। वो सारी विदाउट कुछ भी मतलब असी नहीं करते हैं ना कोई यूरिया ना कोई स्प्रे ना कोई पेस्टिसाइड बिना वो तो असी साडी सब्जी इन्नी ज़्यादा तैयार हो रही तुसी देख लो। ठीक है। उधर देख लो किवें भिंडियां लगियां ने वैसे कहते जी भिंडी स्प्रे तो बगैर होंगी नहीं हैगी जी जी और साडी भिंडी वाधू लथदी है रोज दी ते तुसी इहदी रोकथाम किवें करदे हो जी जिवें अजकल कीट पतंगियां वगैरह तो जी? कीट पतंगियां तो असीं देसी तरीका ही करते हैं जी यूज खट्टी लस्सी कर ली निम दे पत्ते विच ततूरा अक हुण उहदा बना के उहदी स्प्रे कर ली कुछ असीं अपने इहदी ग्रोथ प्रमोटर बनाए हुए ने जिवें एंजाइम बनाने असीं आप जी जिहड़े भी किसान करते ने यह जैविक खेती या कुदरती खेती उन्होंने पता है जी भी की कुछ किस तरीके यूज़ किया जाता है उही तरीके असं इस्तेमाल करते हैं। ठीक है जी हाँ जी। बाकी गुड़ाई करनी पैंदी है जी भी हाथ नाल क्योंकि पेस्टिसाइड नहीं यूज़ करते तो वो कबाड़ वीड जिन्होंने आप कहने बहुत ज़्यादा हो जाती है वो गुड़ाई बार बार गुड़ाई करनी पैंदी है बस और बाकी सब्जी एक फस्ट क्लास होंदी है और इहदा जे मंडीकरण भी देखा जाए तो मंडी जे आपां लैके जांदे तां इहदा सानूं मुल नहीं मिलता हैगा क्योंकि मेहनत ज़्यादा हुंदी है इहदे ते जी ते पैदावार आम नालों घट हुंदी है जिन्ना जिहड़े कि स्प्रे नाल जां यूरिया पा के पैदा करदे ने उहदे नालों ही घट हुंदी है। अच्छा जी। तां इस करके दूजी इह ऑरगैनिक है इहदे च आपां कुछ नहीं यूज़ करदे तां इहदा मुल थोड़ा आम नालों वध हुंदा है जिहड़ी मंडी च सब्जी विकदी उहदे नाल इहदा मुल वध हुंदा है। ठीक है। पर मैनूं मंडीकरण की कोई बहुत ज़्यादा प्रॉब्लम नहीं आ रही क्योंकि मैं साडा दुध डिलीवरी हुंदी है जिहड़ी मैं उत्थे ग्रुप च फोटो खिंच के पा दिंदी हां अज्ज मेरे कोल आ सब्जी अवेलेबल है ठीक है तां मैनूं मैसेज आ जांदे ने इन्नी सानूं इन्नी भेज दो
ਤਾਂ ਮੈਂ ਭੇਜ ਦਿੰਦੀ ਹਾਂ। ਤੇ ਇਹ ਸਬਜ਼ੀ ਤੁਸੀਂ ਆਪਣੀ ਕਿਸ ਕਿਸ ਰੇਟ ਤੇ ਉੱਪਰ ਵਿਕ ਜਾਂਦੀ ਹੈ ਜੀ? ਮੈਂ ਰੇਟ ਸਾਡਾ ਆਲਮੋਸਟ ਹਰ ਸਬਜ਼ੀ ਦਾ ਅੱਜ ਕੱਲ੍ਹ 50 ਰੁਪਏ ਕਿਲੋ ਜਾ ਰਹੀ ਹੈ ਜੀ। ਜੀ ਜਿਵੇਂ ਭਿੰਡੀ 50 ਰੁਪੀਜ਼ ਹੋ ਗਈ, ਘੀਆ ਹੋ ਗਿਆ, ਬੈਂਗਣ ਹੋ ਗਏ, ਠੀਕ ਹੈ ਜੀ, ਅਤੇ ਬੀਨਸ ਹੋ ਗਈਆਂ, ਫਲੀਆਂ, ਜੋ ਵੀ ਅੱਜ ਕੱਲ੍ਹ ਮੌਸਮੀ ਸਬਜ਼ੀ ਹੈ, ਪੇਠਾ, ਹਾਂਜੀ, ਜੋ ਵੀ ਮੌਸਮੀ ਸਬਜ਼ੀ, ਠੀਕ ਹੈ। ਜਿਹੜੀ ਦੂਜੀ ਬੇਮੌਸਮੀ ਅਸੀਂ ਬੀਜਦੇ ਨਹੀਂ ਹੈਗੇ, ਉਹਦੇ 'ਤੇ ਮਿਹਨਤ ਬੜੀ ਆਉਂਦੀ ਹੈ ਅਤੇ ਉਹਦੇ 'ਤੇ ਤੁਹਾਨੂੰ ਪੈਸਟੀਸਾਈਡ ਵੀ ਯੂਜ਼ ਕਰਨੇ ਪੈਂਦੇ ਆ। ਮੌਸਮੀ ਸਬਜ਼ੀ ਟੋਟਲ ਕਿੰਨੀ ਕੁ ਜ਼ਮੀਨ ਭੈਣ ਜੀ ਆਪਣੀ ਉਹ ਹੈ? ਟੋਟਲ ਸਾਡੇ ਕੋਲ ਇੱਥੇ ਆਲਮੋਸਟ 12 ਕੁ ਕਿੱਲੇ ਜ਼ਮੀਨ ਹੈਗੀ ਹੈ ਜੀ। ਹਾਂਜੀ, ਅਤੇ ਇਸ ਦੇ ਵਿੱਚ ਆਪਾਂ ਕਿਹੜੀ ਕਿਹੜੀ ਖੇਤੀ ਹੈ ਜੀ ਸਾਡੇ? ਅਸੀਂ ਸਿਰਫ ਜਾਂ ਹਰਾ ਚਾਰਾ ਜਾਂ ਸਬਜ਼ੀ ਜੀ, ਨਾ ਅਸੀਂ ਕਣਕ ਜਾਂ ਜੀਰੀ ਅਸੀਂ ਬਿਲਕੁਲ ਨਹੀਂ। ਅਸੀਂ ਖਾਣ ਜੋਗੀ ਕਣਕ ਜ਼ਰੂਰ ਲਾਉਂਦੇ ਹਾਂ, ਜਿਹੜੀ ਕਿ ਅਸੀਂ ਬਿਨਾਂ ਉਹਦੇ ਤੋਂ ਸਪਰੇ ਤੋਂ ਅਤੇ ਬਿਨਾਂ ਉਹਦੇ ਤੋਂ ਅਸੀਂ ਕਣਕ ਆਪਣੀ ਖਾਣ ਜੋਗੀ ਲਾਉਂਦੇ ਹਾਂ, ਜਿਹੜੀ ਅਸੀਂ ਸਾਰਾ ਸਾਲ ਸਾਡੇ ਵਰਕਰ ਵੀ ਖਾਂਦੇ ਨੇ, ਅਸੀਂ ਵੀ ਖਾਂਦੇ ਹਾਂ, ਠੀਕ ਹੈ ਜੀ। ਬਿਲਕੁਲ ਔਰਗੈਨਿਕ ਕਣਕ, ਦੇਸੀ, ਉਹ ਵੀ ਦੇਸੀ ਬੀਜ, ਠੀਕ ਹੈ ਜੀ। ਅੱਜ ਕੱਲ੍ਹ ਵਾਲੇ ਜਿਹੜੇ GMO ਫੂਡ ਨੇ, ਬੀਜ ਨੇ, ਉਹ ਨਹੀਂ ਹੈਗਾ ਸਾਡੇ ਕੋਲ। ਸਬਜ਼ੀਆਂ 'ਚ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਅਸੀਂ ਦੇਸੀ ਬੀਜ ਲਈਏ, ਆਪਣੇ ਜਿਹੜੇ ਅੱਜ ਕੱਲ੍ਹ ਹਾਈਬ੍ਰਿਡ ਨੇ ਉਹ ਅਸੀਂ ਨਾ ਯੂਜ਼ ਕਰੀਏ ਜੀ। ਜੀ, ਅਤੇ ਬਾਕੀ ਜਿਹੜੀ ਜ਼ਮੀਨ ਹੈ ਉਹਦੇ 'ਚ ਸਾਰਾ ਸਾਡਾ ਹਰਾ ਚਾਰਾ ਹੁੰਦਾ, ਜਿਹੜਾ ਅਸੀਂ ਆਪਣੇ ਜਾਨਵਰਾਂ ਨੂੰ ਪਾਉਂਦੇ ਹਾਂ। ਥੋੜ੍ਹੇ ਜਿਹੇ ਅਸੀਂ ਚੌਲ ਲਵਾਂਗੇ ਬਾਸਮਤੀ, ਜਿਹੜੀ ਆ ਜ਼ਮੀਨ ਖਾਲੀ ਨਜ਼ਰ ਆ ਰਹੀ, ਇਹਦੇ 'ਚ ਅਸੀਂ ਇੰਨੇ ਕੁ ਖਾਣ ਜੋਗੇ ਬਸ, ਉਹਦੇ 'ਚ ਵਿਦਆਊਟ ਐਨੀ ਸਪਰੇ ਐਂਡ ਰੇ ਯੂਰੀਆ। ਹਾਂਜੀ ਜੀ ਜੀ, ਬਿਲਕੁਲ। ਮੈਡਮ ਰੋਮੀ ਗਿੱਲ ਜੀ, ਸਾਡਾ ਅਖੀਰਲਾ ਸਵਾਲ ਤੁਹਾਨੂੰ ਇਹ ਹੈ ਕਿ ਤੁਸੀਂ ਪੜ੍ਹੇ ਕਿੰਨਾ ਕੁ ਹੋ ਜੀ? ਮੈਂ ਜੀ ਮੈਟ੍ਰਿਕ ਹਾਂ ਜੀ। ਜੀ ਹਾਂਜੀ, 75-76 ਮੈਂ ਮੈਟ੍ਰਿਕ ਕੀਤੀ ਸੀਗੀ। ਠੀਕ ਹੈ ਜੀ, ਅਤੇ ਤੁਸੀਂ ਇਸ ਕੰਮ ਨੂੰ ਹੀ ਕਿਉਂ ਚੁਣਿਆ? ਇਹ ਇੱਕ ਜਿਵੇਂ ਨੇਚਰ ਨਾਲ ਜੁੜੇ ਰਹਿਣ ਦੀ ਇੱਛਾ ਸੀ ਮੇਰੀ ਜੀ, ਵੀ ਕੁਦਰਤ ਨਾਲ ਜੁੜਿਆ ਕਿਵੇਂ ਜੁੜਿਆ ਰਿਹਾ ਜਾ ਸਕਦਾ। ਸ਼ਹਿਰ 'ਚ ਆਪਾਂ ਰਹਿੰਦੇ ਹਾਂ, ਸਾਰਾ ਦਿਨ ਅੰਦਰ ਬੈਠੇ ਰਹਿੰਦੇ ਹਾਂ, ਬਾਹਰ ਦੀ ਤਾਜ਼ੀ ਹਵਾ ਨਹੀਂ ਲੈਂਦੇ ਹੈਗੇ, AC 'ਚ ਬੈਠੇ ਰਹਿੰਦੇ ਹਾਂ, ਤਾਂ ਮੇਰੀ ਇਹ ਬੜੀ ਇੱਛਾ ਸੀ ਵੀ ਮੈਂ ਜਦੋਂ ਵੀ ਮੇਰੇ ਫ੍ਰੀ ਹੋਵਾਂ ਜਾਂ ਸਮਝੋ ਰਿਟਾਇਰ ਹੋਵਾਂ, ਵੀ ਆਪਣੇ ਬਾਲ ਬੱਚਿਆਂ ਦੀ ਜ਼ਿੰਮੇਵਾਰੀ ਸਾਰੀ ਨਿਭਾ ਕੇ ਹੁਣ ਰਿਟਾਇਰਡ ਲਾਈਫ ਹੈ, ਤਾਂ ਉਹਨੂੰ ਅਸੀਂ ਇਸ ਤਰੀਕੇ ਨਾਲ ਜੀਆ ਜਾਏ, ਨੈਚੁਰਲ ਤਰੀਕੇ ਨਾਲ। ਇਹ ਇੱਛਾ ਸੀਗੀ ਮੇਰੀ ਜਿਹੜੀ ਮੈਂ ਹੁਣ ਪੂਰੀ ਕੀਤੀ ਹੈ ਜੀ। ਜੀ, ਸੋ ਮੈਡਮ ਰੋਮੀ ਗਿੱਲ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਸਾਡੀ ਟੀਮ ਨੂੰ ਬਹੁਤ ਵਧੀਆ ਲੱਗਿਆ। ਅਸੀਂ ਕਾਮਨਾ ਕਰਦੇ ਹਾਂ ਤੁਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਤਰੱਕੀਆਂ ਦੇ ਵਿੱਚ ਜਾਓ ਜੀ, ਵਾਹਿਗੁਰੂ ਤੁਹਾਡੀ ਚੜ੍ਹਦੀ ਕਲਾ ਕਰੇ। ਥੈਂਕ ਯੂ ਜੀ, ਥੈਂਕ ਯੂ ਸੋ ਮੱਚ। ਸੋ ਕਿਸਾਨ ਭਰਾਵੋ, ਮੈਡਮ ਰੋਮੀ ਗਿੱਲ ਜੀ, ਅਸੀਂ ਇਹਨਾਂ ਦੇ ਨਾਲ ਕਾਫੀ ਸਾਰੀ ਗੱਲਬਾਤ ਹੈ ਜੋ ਕੀਤੀ, ਸੋ ਕਾਫੀ ਕਿਸਾਨ ਭਰਾਵਾਂ ਨੂੰ ਇਸ ਵੀਡੀਓ ਵਿੱਚ ਮੈਸੇਜ ਆ ਜਿਹੜਾ ਉਹ ਵਧੀਆ ਮਿਲੇਗਾ, ਕਾਫੀ ਸਾਰਾ ਕੁਛ ਸਿੱਖਣ ਨੂੰ ਜੋ ਕਿਸਾਨ ਭਰਾਵਾਂ ਨੂੰ ਇਸ ਵੀਡੀਓ ਰਾਹੀਂ ਮਿਲੇਗਾ। ਸੋ ਕਿਸਾਨ ਭਰਾਵੋ, ਤੁਸੀਂ ਮੈਡਮ ਰੋਮੀ ਗਿੱਲ ਜੀ ਤੋਂ ਸਿੱਖਿਆ ਲੈ ਕੇ ਤੁਸੀਂ ਵੀ ਆਪਣੇ ਕੰਮ ਨੂੰ ਬੁਲੰਦੀਆਂ ਦੇ ਵਿੱਚ ਪਹੁੰਚਾ ਸਕਦੇ ਹੋ, ਤਰੱਕੀਆਂ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਦੇ ਨਾਲ ਸਾਨੂੰ ਜਵਾਬ ਦਿੰਦੇ ਰਿਹਾ ਕਰੋ। ਸੋ ਕਿਸਾਨ ਭਰਾਵੋ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।